अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। सत श्री अकाल, आप देख रहे हो अकाल चैनल। अकाल चैनल दे उपर हफ्तावारी प्रोग्राम खबर ते नज़र लैके सेवा विच हाजिर हाँ। स्वागत करदा हाँ, मैं हाँ एडवोकेट इंद्रजीत सिंह संघा। तो शुरू करते हाँ आपां वृक्ष दे उपरों जो पिछले दोवां सालां दा मसला गब्बे अड़िया होया हैगा। इस दे उपर प्रधानमंत्री बोरिस जॉनसन नूं फिर हार दा सामना करना पिया सीगा, पर इस वारी गल ये हुई है कि जिहड़ा 110 पन्निआं दी जो डील दा खरड़ा है उस उपर हाउस ऑफ कॉमन दे विच पार्लीमेंट दे विच जरूर मोर लग गई हैगी आ। पर हार इस गल्लों हुई है कि जिहड़ा समा है वह बहुत थोड़ा है। जिहड़े एम पीज़ ने इस दे विरुद्ध वोट पाउण वाले, उन्हां दा कहना कि ये खरड़ा पढ़ने वास्ते सानू किस बहुत सारे वक्त की समय की लोड़ है, तो अगे गल तुरेगी। पर बोरिस जॉनसन का आखना सी कि नहीं, 31 अक्तूबर नू आपां हर हाल दे विच बाहर निकलना है, तो उस वास्ते जिहड़े दिन आ बहुत थोड़े आ, और ये खरड़ा पढ़ने वास्ते एम पी नू सिर्फ 3 या 4 दिन जिहड़े वो मिलते सन। गल फिर जिहड़ी आ विचे अटक गई हैगी आ। यूरोपियन यूनियन दे जिहड़े नुमाइंदे ने उन्हां दी वी कल नू ब्रसल दे विच मीटिंग हो रही आ कि हुण जिहड़ा टाइम इन्हां नू अगे होर देना हैगा कि नहीं देना, अगर टाइम वधाउणा है तो किन्ना वधाउणा है। बोरिस जॉनसन अते जर्मी कॉर्बन जो लेबर लीडर है उस दी वी आपस विच जिहड़ी आ मुलाकात होई सी। मुलाकात विच ये सी कि किसी ना किसी तरह समझौता करके इस गल नू अगे तोड़ दिता जाए, क्योंकि लोगों के बड़ी बेचैनी है। जेकर आप सर्वे करते हैं लोगों की गलबात इन बाहरलिया हल्कों करते हैं, तो उन्होंने आखना कि ब्रिटेन के अगले बड़े मसले ने, ब्रिटेन की आर्थिकता तबाही हो जा रही है, बेरोजगारी है, NHS का मतला है, स्कूलों का है, विद्या का है। सिर्फ जेडे एम पीज़ ने वह यूरोपियन यूनियन के दुआले ही अपना टाइम, पार्लीमेंट का टाइम, सरकारी पैसा जोड़ा वो खर्च कर रहे हैं, और वोटां दे विच ये भी लगता कि वोटर इन्हां नूं सब जरूर सिखालणगे। तो बोरिस जॉनसन की यह कोशिश है कि टाइम अगे ना वधाया जाए, तो यूरोपियन यूनियन वालों तो थोड़ा जिहड़ा टाइम अगे ले लिया जाए जनवरी के अंत तक, तो फिर उस तो पहला जिहड़ियां इलैक्शन वोटां डिकलेयर कर दी जाए। पर इस दे विच समझा जा रहा कि बोरिस जॉनसन का जो मंत्रीमंडल है, कैबिनेट, उस दे विच भी थोड़ा आपस विच विचारधारा दे विच फर्क है, दफाड़ है। कुछ कहिंदे ने इलैक्शन हो जानी चाहीदी है, तो कुछ कहिंदे इलैक्शन नहीं होनी चाहीदी। इसे खरड़े नू होर टाइम लैके होर मैंबर पार्लीमेंट दी मदद लैके पास करा लै जाना चाहीदा। इह तां गल हुण तकरीबन पक्की है कि यूरोपियन यूनियन दे विचों हर हिले बाहर निकलना है। 31 अक्तूबर नू नहीं तां 2-3 महीनों का जो समा होर मिलेगा उदों तां। बोरिस जॉनसन की यह सोच है कि अगा समा पा के नवीं चोणा करा के अपनी पार्लीमेंट बना के, तो फिर जिहड़ा राह साफ हो जाएगा, क्योंकि एम पीज़ की मेजोरिटी ज़्यादा होगी। क्यों सर्वे जिन्हें आए ने इलैक्शन संबंधी, अगर हुण इलैक्शन होंदियां तो बोरिस जॉनसन की जिहड़ी स्थिति आ काफ़ी जिहड़ी स्ट्रोंग आ, 35% तो उपर इहनूं वोटां मिल रही, लेबर ते लिबरल डेमोक्रेट जिहड़ियां काफ़ी इस तों पिछे चल रही हैगियां। सो इस करके ही बोरिस जॉनसन आख रहा कि जिहड़ियां चोणां आ उह छेती तो छेती उह हो जाण। ते अगे गल करदे आ इत्थे दी आबादी दी, ब्रिटेन दी जिहड़ी आबादी है इस दे वधण दी हुण सरकार नूं इत्थे चिंता है। आउंदे कुछ सालां विच इह 70 करोड़ तो जिहड़ी आ वध आबादी इत्थे दी हो जाएगी। आबादी वधण दा जिहड़ा मुख कारण है उह दस्सिया गया है कि जो माइग्रेंट्स आ रहे ने वो अपनिया परिवारों के विच धड़ाधड़ जिहड़ा वाधा कर रहे हैं, और इस दे विच जिहड़ी आबादी है वो ब्रिटेन के होर इलाकों नालों, स्कॉटलैंड, आयरलैंड या वेल्स नालों, इंग्लैंड दे विच जिहड़ी आबादी वो ज़्यादा वध रही हैगी आ। और हैरानी की गल है कि पिछले कुछ सालों जो माइग्रेंट्स लोग ने उन्हां दी आबादी जिहड़ी आ 80% उन्हां दे परिवारां दे विच जिहड़ा वाधा होया। ऑफिस ऑफ जो नैशनल स्टैटिक है जो ये सारी जानकारी रखता है, उसका आखना कि इस दे उपर रोक लाने लई काफ़ी सरकार नूं उद्यम करने चाहिए आ। अगर ये रोक ना लगे तो जो सरकारी अदारे ने, स्कूल ने, हस्पताल ने,
ਉਹਨਾਂ ਦੇ ਉੱਪਰ ਜਿਹੜਾ ਆ ਹੋਰ ਜਿਹੜਾ ਬੋਝ ਪੈ ਜਾਵੇਗਾ ਅਤੇ ਸਰਕਾਰ ਦਾ ਖਰਚਾ ਵੀ ਵਧੇਗਾ ਔਰ ਇੱਥੇ ਦੇ ਜਿਹੜੇ ਜੱਦੀ ਲੋਕ ਆ ਉਹਨਾਂ ਦੇ ਵਿੱਚ ਬੇਚੈਨੀ ਜਿਹੜੀ ਆ ਉਹ ਹੋਰ ਫੈਲੇਗੀ। ਬੱਚਿਆਂ ਦੀ ਗੱਲ ਕਰਦੇ ਹਾਂ, ਬੱਚੇ ਜਿਹੜੇ ਆ ਉਹ ਜੂਆ ਖੇਡਣ ਦੇ ਆਦੀ ਹੋ ਰਹੇ ਨੇ ਮੋਬਾਈਲ ਫੋਨਾਂ 'ਤੇ ਔਰ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਗੇਮਾਂ ਲੈ ਕੇ ਫੋਨਸ ਦੇ ਉੱਪਰ ਖੇਡ ਰਹੇ ਨੇ। ਸਰਕਾਰ ਦਾ ਆਖਣਾ ਕਿ ਬੱਚਿਆਂ ਨੂੰ ਮੋਬਾਈਲ ਫੋਨਾਂ ਤੋਂ ਘਰ ਜਦੋਂ ਆਉਂਦੇ ਨੇ ਸਕੂਲਾਂ ਤੋਂ ਹਟਾਉਣਾ ਚਾਹੀਦਾ ਹੈ ਔਰ ਬੱਚਿਆਂ ਦੀ ਇਹ ਰੁਚੀ ਹੈ ਕਿ ਆਪਣੇ ਦੋਸਤਾਂ ਵਿੱਚ ਆਪਣੇ ਆਪ ਨੂੰ ਵੱਡਾ ਦੱਸਣ ਦੀ ਖਾਤਰ, ਕਿਉਂਕਿ ਇਨਸਾਨ ਦੀ ਇਹ ਰੁਚੀ ਹੈ ਕਿ ਮੈਂ ਦੂਸਰੇ ਨਾਲ ਕਿਵੇਂ ਵੱਡਾ ਹੋਵਾਂ। ਉਹ ਬੱਚਿਆਂ ਦੂਸਰੇ ਨਾਲ ਦੇ ਸਾਥੀਆਂ ਦੇ ਨਾਲ ਗੇਮਾਂ ਖੇਡਦੇ ਨੇ ਅਤੇ ਐਵਰੇਜ ਹਰੇਕ ਬੱਚਾ ਸਾਲ ਦਾ 450 ਤੋਂ 500 ਪਾਉਂਡ ਜਿਹੜਾ ਆ ਉਹ ਇਹਨਾਂ ਗੇਮਾਂ ਦੇ ਉੱਪਰ ਹੀ ਜਿਹੜਾ ਖਰਚ ਦਿੰਦਾ ਹੈਗਾ। ਇਸ ਦੇ ਉੱਪਰ ਦੂਸਰਾ ਬੱਚਿਆਂ ਦੀ ਜਿਹੜੀ ਆ ਐਜੂਕੇਸ਼ਨ ਉਹ ਖਰਾਬ ਹੁੰਦੀ ਹੈ ਔਰ ਬੱਚੇ ਦੇ ਵਿੱਚ ਇਕੱਲਾਪਨ ਆ ਜਾਂਦਾ। ਜਦੋਂ ਟੈਲੀਫੋਨ ਦੀ ਵਰਤੋਂ ਕਰਦਾ ਘਰ ਦੇ ਵਿੱਚ ਤਾਂ ਮਾਪਿਆਂ ਤੋਂ ਵੱਖਰਾ ਹੋ ਕੇ ਖੂੰਜੇ 'ਚ ਬਹਿ ਕੇ ਟੈਲੀਫੋਨ 'ਤੇ ਟਿਕ ਟਿਕ ਕਰਦਾ ਰਹਿੰਦਾ, ਗੇਲਾਂ ਗੇਮਾਂ ਆਪਣੀਆਂ ਖੇਡਦਾ ਰਹਿੰਦਾ। ਇਹ ਜਿਹੜੇ ਸਾਰੇ ਕਾਰਨ ਆ ਇਹ ਗਾਂ ਬਿਮਾਰੀਆਂ ਨੂੰ ਵੀ ਔਰ ਘਰ ਦੇ ਵਿੱਚ ਜਿਹੜੀ ਲੜਾਈ ਝਗੜਿਆਂ ਨੂੰ ਵੀ ਜਿਹੜੀਆਂ ਜਨਮ ਜਿਹੜੀਆਂ ਦਿੰਦੀਆਂ ਹਨ। ਇਸ ਕਰਕੇ ਇਹਨਾਂ ਦੇ ਉੱਪਰ ਰੋਕ ਲਾਉਣ ਦੀ ਜਿਹੜੀ ਆ ਗੱਲ ਕੀਤੀ ਗਈ ਹੈ। ਅਤੇ ਅੱਗੇ ਮਾਈਗ੍ਰੈਂਟਸ ਦੀ ਆਪਾਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਆਬਾਦੀ ਦੀ, ਕਿਉਂਕਿ ਦੁਨੀਆ ਵਿੱਚ ਕਿਤੇ ਵੀ ਚਲੇ ਜਾਈਏ ਫਿਰ ਵੀ ਲੋਕਾਂ ਦੀ ਇੱਛਾ ਹੈ ਕਿ ਜਿਹੜਾ ਬ੍ਰਿਟਨ ਹੈ ਉਹ ਜਾਣ ਲਈ ਵਧੀਆ ਦੇਸ਼ ਹੈ। ਇੱਥੇ ਦਾ ਹੈਲਥ ਮਹਿਕਮਾ, ਇੱਥੇ ਦੀ ਐਜੂਕੇਸ਼ਨ ਹੋਰਨਾਂ ਦੇਸ਼ਾਂ ਨਾਲੋਂ ਇੱਥੇ ਵਧੀਆ ਹੈ। ਮਾਈਗ੍ਰੈਂਟਸ ਲੋਕ ਇੱਥੇ ਆਉਂਦੇ ਨੇ ਔਰ ਬਹੁਤ ਸਾਰੇ ਇਹ ਕੋਸ਼ਿਸ਼ਾਂ ਕਰਦੇ ਨੇ ਕਿਸੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਇੱਥੇ ਵੜਿਆ ਜਾਵੇ। ਫਰਾਂਸ ਅਤੇ ਬ੍ਰਿਟਨ ਨੇ ਆਪਣੀਆਂ ਜਿਹੜੀਆਂ ਬੰਦਰਗਾਹਾਂ ਉਹਨਾਂ ਦੇ ਉੱਪਰ ਕਾਫੀ ਜਿਹੜੀ ਆ ਸਖਤੀ ਕੀਤੀ ਹੋਈ ਆ। ਪਿਛਲੇ ਹਫ਼ਤੇ ਵੀ ਆਪਾਂ ਗੱਲ ਕੀਤੀ ਸੀ, ਪੁਲਿਸ ਦੀ ਪੈਟਰੋਲ ਜਿਹੜੀ ਆ ਉਸਦਾ ਉੱਪਰ ਵਧਾਈ ਹੋਈ ਹੈ, ਪਰ ਚੋਰੀ ਆਉਣ ਵਾਲੇ ਕੋਈ ਨਾ ਕੋਈ ਸਾਧਨ ਲੱਭ ਲੈਂਦੇ ਨੇ ਔਰ ਜਿਹੜੇ ਦਲਾਲ ਨੇ ਏਜੰਟ ਨੇ 10 ਤੋਂ 15 ਹਜ਼ਾਰ ਪਾਉਂਡ ਲੈ ਕੇ ਯੂਰਪ ਦੇ ਵਿੱਚੋਂ ਇੱਥੇ ਬੰਦੇ ਜਿਹੜੇ ਲਿਆਉਂਦੇ ਨੇ। ਪਿਛਲਿਆਂ ਸਾਲਾਂ ਵਿੱਚ ਆਪਾਂ ਨੂੰ ਪਤਾ ਹੋ ਕਿ ਅਫਗਾਨਿਸਤਾਨ ਤੋਂ ਵੀ ਆਪਣੇ ਕਾਫੀ ਸਿੰਘ ਜਿਹੜੇ ਆਏ ਸਨ ਤਾਂ ਇੱਕ ਕੰਟੇਨਰ ਦੇ ਵਿੱਚ ਬਹੋਸ਼ ਪਾਏ ਗਏ ਸਨ। ਉੱਦਾਂ ਦੀ ਜਿਹੜੀ ਘਟਨਾ ਹੁਣ ਫਿਰ ਜਿਹੜੀ ਇੱਥੇ ਵਾਪਰੀ ਆ, ਰੈਫਰੀਜਰੇਟਡ ਟਰੱਕ ਦੇ ਵਿੱਚ 39 ਜਿਹੜੀਆਂ ਬੋਡੀਜ਼ ਮਿਲੀਆਂ ਨੇ ਲੋਕਾਂ ਦੀਆਂ ਜਿਹੜੇ ਕਿ ਸਮੁੰਦਰੋਂ ਪਾਰ ਬਲਗਾਰੀਆ ਤੋਂ ਇੱਥੇ ਸਮਗਲ ਕੀਤੇ ਗਏ ਸਨ। ਆਇਰਿਸ਼ ਡਰਾਈਵਰ ਹੈ 25 ਸਾਲਾ ਮੋ ਰੋਬਿਨਸਨ, ਉਸ ਨੂੰ ਇਸ ਆਧਾਰ 'ਤੇ ਫੜਿਆ ਗਿਆ ਹੈ, ਇਰਾਦਾ ਕਤਲ ਦੇ ਸ਼ੱਕ ਦੇ ਵਿੱਚ ਉਸਨੂੰ ਫੜਿਆ ਗਿਆ ਹੈ। ਪਰ ਉਸਦਾ ਤਾਂ ਇਹ ਇਕੱਲਾ ਮੋਹਰਾ ਲੋਰੀ ਦਾ ਹਿੱਸਾ ਟਰੈਕਟਰ ਸੀ, ਪਰ ਉਹ ਜਿਹੜਾ ਲੋਰੀ ਦਾ ਬਾਕੀ ਹਿੱਸਾ ਜਿਹੜਾ ਆਇਆ, ਪੁਲਿਸ ਉਸਦੀ ਸਾਰੀ ਪੁੱਛ ਪੜਤਾਲ ਕਰ ਰਹੀ ਹੈ ਕਿ ਇਹ ਮੌਤ ਠੰਡ ਨਾਲ ਹੋਈ ਹੈ ਜਾਂ ਇਹਨਾਂ ਨੂੰ ਕੋਈ ਅਜਿਹੀ ਬਿਮਾਰੀ ਲੱਗੀ ਹੈ ਜਿਸ ਦੇ ਨਾਲ ਇਹ ਲੋਕ ਮਰੇ ਨੇ। ਇਸ ਦੇ ਲਈ ਹੁਣ ਜਿਹੜੀ ਹੈ ਕਾਫੀ ਜਿਹੜੀ ਆ ਛਾਣਬੀਨ ਹੈਲਥ ਮਹਿਕਮਾ ਵੀ ਕਰ ਰਿਹਾ ਔਰ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਜ਼ ਵੀ ਕਰ ਰਹੀਆਂ ਨੇ। ਅਤੇ ਇਸ ਦੇ ਉੱਪਰ ਪ੍ਰਧਾਨ ਮੰਤਰੀ ਅਤੇ ਲੇਬਰ ਪਾਰਟੀ ਲੀਡਰ ਜੈਰਮੀ ਕੋਰਮਨ ਨੇ ਅਫਸੋਸ ਪ੍ਰਗਟਾਇਆ ਹੈ। ਪਰ ਦੂਜੇ ਪਾਸੇ ਕਈਆਂ ਦਾ ਆਖਣਾ ਕਿ ਬ੍ਰਿਟਨ ਆਪਣੇ ਬਾਰਡਰਸ ਨੂੰ ਇੰਨਾ ਸਖਤ ਕਰ ਰਿਹਾ ਕਿ ਜਿਹੜੇ ਲੋਕ ਪੋਲੀਟੀਕਲ ਅਸਲਮ ਜਾਂ ਹੋਰ ਇੱਥੇ ਆ ਕੇ ਵਸਣਾ ਚਾਹੁੰਦੇ ਨੇ ਔਰ ਸਿੱਧੇ ਤਰੀਕੇ ਨਾਲ ਉਹਨਾਂ ਕੋਲ ਆਉਣ ਦਾ ਕੋਈ ਤਰੀਕਾ ਨਹੀਂ, ਗੈਰ ਕਾਨੂੰਨੀ ਤਰੀਕੇ ਨਾਲ ਆਉਂਦੇ ਉਹਨਾਂ ਦੇ ਕੋਲ ਹੁਣ ਕੋਈ ਹੋਰ ਰਾਹ ਨਹੀਂ ਲੋਰੀਆਂ ਤੋਂ ਬਿਨਾਂ ਆਉਣ। ਇਸ ਦੇ ਵਿੱਚ ਥੋੜ੍ਹੀ ਇਹਨਾਂ ਨੂੰ ਸਖਤਾਈ ਹਟਾਉਣੀ ਚਾਹੀਦੀ ਹੈ ਔਰ ਨਰਮ ਰਵੱਈਆ ਜਿਹੜਾ ਉਹ ਅਪਣਾਉਣ ਦੇਣਾ ਚਾਹੀਦਾ ਹੈਗਾ। ਇਸ ਦੇ ਉੱਪਰ ਬ੍ਰਿਟਨ ਦੇ ਵਿੱਚ ਗਾਂ ਆਉਂਦੇ ਦਿਨਾਂ ਦੇ ਵਿੱਚ ਨਵੀਂ ਬਹਿਸ ਛਿੜੇ ਗਈ ਜਦੋਂ ਆਪਣਾ ਯੂਰਪੀਅਨ ਮਸਲਾ ਜਿਹੜਾ ਇਹਨਾਂ ਦਾ ਖਤਮ ਹੋਵੇਗਾ। ਅਤੇ ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਭਾਰਤ ਅਤੇ ਪਾਕਿਸਤਾਨ ਦੇ। ਇੱਕ ਪਾਸੇ ਸੰਬੰਧ ਬੜੇ ਚੰਗੇ ਵੀ ਦਿਸ ਰਹੇ ਨੇ ਅਤੇ ਦੂਸਰੇ ਪਾਸੇ ਆਪਸ ਵਿੱਚ ਜਿਹੜਾ ਲੜਾਈ ਝਗੜਾ ਉਹ ਵੀ ਚੱਲ ਰਿਹਾ। ਪਾਕਿਸਤਾਨ ਦੇ ਰੇਲਵੇ ਮੰਤਰੀ ਨੇ ਆਖਿਆ ਕਿ ਇੰਡੀਆ ਐਵੇਂ ਦੱਬ ਕੇ ਨਾ ਮਾਰੇ, ਅਸੀਂ ਪਰਮਾਣੂ ਬੰਬ ਜਿਹੜੇ ਆ ਦਿਖਾਲਣ ਲਈ ਨਹੀਂ ਭੋਰਿਆਂ 'ਚ ਰੱਖੇ ਹੋਏ, ਲੋੜ ਪੈਣ 'ਤੇ ਅਸੀਂ ਉਸ ਨੂੰ ਜ਼ਰੂਰ ਵਰਤਾਂਗੇ ਔਰ ਇੰਡੀਆ ਦੇ ਜਿਹੜੇ ਹਥਿਆਰ ਆ ਬੇਸ਼ੱਕ ਉਹ ਫਰਾਂਸ ਤੋਂ ਲੈਣ ਜਾਂ ਕਿਸੇ ਹੋਰ ਦੇਸ਼ ਤੋਂ, ਉਹਨਾਂ ਨੂੰ ਅਸੀਂ ਚੱਲਣ ਦਾ ਜਿਹੜਾ ਮੌਕਾ ਵੀ ਨਹੀਂ ਦੇਵਾਂਗੇ। ਇਸ ਦੇ ਉੱਪਰ ਰਾਜਨਾਥ ਸਿੰਘ ਜੋ ਹੈ ਡਿਫੈਂਸ ਮਿਨਿਸਟਰ ਆਫ ਇੰਡੀਆ, ਉਸਨੇ ਜੰਮੂ ਕਸ਼ਮੀਰ ਦੇ ਵਿੱਚ ਬੋਲਦਿਆਂ ਕਿਹਾ ਕਿ ਪਾਕਿਸਤਾਨ ਨੂੰ ਇਸ ਵੇਲੇ ਇਹ ਸਮਝਣ ਦੀ ਲੋੜ ਹੈ ਕਿ ਜਿਹੜਾ ਪਾਕਿਸਤਾਨ ਦੇ ਵਾਲੇ ਪਾਸੇ ਕਸ਼ਮੀਰ ਹੈ
ਕਿਤੇ ਅਸੀਂ ਉੱਥੇ ਵੀ ਨਾ ਚਲੇ ਜਾਈਏ। ਇਹ ਰਾਜਨਾਥ ਨੇ ਕਿਹਾ ਹੈਗਾ। ਅਤੇ ਦੂਸਰੇ ਪਾਸੇ ਆਖਿਆ ਕਿ ਅਸੀਂ ਕੋਈ ਵੀ ਕਾਰਵਾਈ ਕਰਨ ਤੋਂ ਝਿਜਕਾਂਗੇ ਨਹੀਂ, ਜੇਕਰ ਭਾਰਤ ਦੇ ਬਾਰਡਰ 'ਚ ਜਾਂ ਭਾਰਤ ਦਾ ਕੋਈ ਵੀ ਨੁਕਸਾਨ ਗੱਲ ਦੀ ਜਿਹੜੀ ਆ ਗੱਲ ਪਾਕਿਸਤਾਨ ਨੇ ਕੀਤੀ ਹੈਗੀ ਆ। ਅਤੇ ਇਸ ਤੋਂ ਅੱਗੇ ਕਿਉਂਕਿ 31 ਅਕਤੂਬਰ ਆਉਣਾ, 31 ਅਕਤੂਬਰ ਨੂੰ ਜਿਹੜਾ ਕਸ਼ਮੀਰ ਦਾ ਸਟੇਟਸ ਆ ਉਹ ਖਤਮ ਹੋ ਜਾਣਾ ਹੈਗਾ। ਫਿਰ ਜਿਹੜਾ ਕਸ਼ਮੀਰ ਹੈ, ਜੰਮੂ ਕਸ਼ਮੀਰ, ਭਾਰਤ ਦਾ ਜਿਹੜਾ ਇੱਕ ਸਟੇਟ ਜਿਹੜੀ ਬਣ ਜਾਣੀ ਹੈਗੀ ਆ। ਇਸ ਮਸਲੇ ਦੇ ਉੱਪਰ ਪਾਕਿਸਤਾਨ ਵਾਲਾ ਜਿਹੜਾ ਕਸ਼ਮੀਰ ਆ ਉੱਥੇ ਵੀ ਬੇਚੈਨੀ ਪਾਈ ਜਾ ਰਹੀ ਆ। ਇਸ ਦੇ ਸੰਬੰਧੀ ਪਾਕਿਸਤਾਨ ਦੀ ਇੱਕ ਸਿੰਗਰ ਹੈ ਲਾਹੌਰ ਤੋਂ, ਅਰਾਬੀਆ ਪੀਰਜ਼ਾਦਾ, ਉਸਨੇ ਮੋਦੀ ਨੂੰ ਧਮਕੀ ਦਿੱਤੀ ਹੈ। ਉਸਨੇ ਪਹਿਲਾਂ ਆਪਣੇ ਸੋਸ਼ਲ ਮੀਡੀਆ ਰਾਹੀਂ ਤਸਵੀਰ ਪਾਈ ਸੀ ਕਿ ਕਿਸ ਤਰ੍ਹਾਂ ਉਹ ਸੱਪਾਂ ਦੇ ਨਾਲ ਕਰ ਰਹੀ ਹੈ ਔਰ ਕਹਿ ਰਹੀ ਹੈ ਕਿ ਕਸ਼ਮੀਰ ਜਿਹੜਾ ਆ ਉਹ ਸਾਡਾ ਹੈ, ਮੈਂ ਕਸ਼ਮੀਰ ਦੀ ਬੇਟੀ ਹਾਂ, ਲੈ ਕੇ ਰਹਾਂਗੇ, ਜੇ ਨਹੀਂ ਕੀਤਾ ਤਾਂ ਮੈਂ ਮਰ ਜਾਵਾਂਗੀ। ਇਸ ਦੇ ਨਾਲ ਹੀ ਉਸਨੇ ਆਪਣੇ ਆਪ ਨੂੰ ਹੁਣ ਸੁਇਸਾਈਡ ਬੰਬ ਜਿਹੜੇ ਬੰਨ ਕੇ ਆਪਣੀ ਜਿਹੜੀ ਫੋਟੋ ਆ ਉਹ ਸੋਸ਼ਲ ਮੀਡੀਆ 'ਤੇ ਪਾਈ ਹੈ ਔਰ ਮੋਦੀ ਨੂੰ ਕਿਹਾ ਕਿ ਅਗਰ ਕਸ਼ਮੀਰ ਦੇ ਵਿੱਚੋਂ ਧਾਰਾ 370 ਖਤਮ ਕਰਨ ਦਾ ਜਿਹੜਾ ਐਲਾਨ ਵਾਪਸ ਨਹੀਂ ਲਿਆ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਇਸ ਸੰਬੰਧੀ ਜਿਹੜਾ ਆ ਪਾਕਿਸਤਾਨ ਦੇ ਵਿੱਚ ਜੋ ਪਹਿਲੀ ਉਸਦੀ ਪੋਸਟ ਸੀ ਉਸਦੇ ਉੱਪਰ ਕੇਸ ਵੀ ਦਰਜ ਕੀਤਾ ਹੈਗਾ। ਲਾਹੌਰ ਦਾ ਜੋ ਵਰਲਡ ਲਾਈਫ ਐਕਟ ਹੈ ਉਸਦੇ ਮੁਤਾਬਕ ਵੀ ਜਾਨਵਰਾਂ ਦੇ ਨਾਲ ਇਹਨੇ ਬਦਸਲੂਕੀ ਕੀਤੀ ਹੈ। ਹੁਣ ਜਿਹੜੀ ਤਸਵੀਰ ਪਾਈ ਸੀ ਉਸ ਦੇ ਨਾਲ ਨੁਕਤਾਚੀਨੀ ਇਹ ਹੋਈ ਹੈ ਕਿ ਪਾਕਿਸਤਾਨ ਇਹੋ ਜਿਹੇ ਲੋਕਾਂ ਨੂੰ ਹੀ ਪੈਦਾ ਕਰ ਰਿਹਾ ਜਿਹੜੇ ਆਪਣੇ ਆਪ ਨੂੰ ਬੰਬ ਬੰਨ ਕੇ ਸੁਇਸਾਈਡ ਕਰਕੇ ਹੋਰਨਾਂ ਦੇਸ਼ਾਂ ਦੇ ਲੋਕਾਂ ਨੂੰ ਧਮਕੀਆਂ ਜਿਹੜੀਆਂ ਦਿੰਦੇ ਨੇ। ਸੋ ਇਸ ਸੰਬੰਧੀ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਕਾਫੀ ਇਸ ਗੱਲ ਦੀ ਜਿਹੜੀ ਚਰਚਾ ਜਿਹੜੀ ਚੱਲ ਰਹੀ ਹੈਗੀ ਆ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਭਾਰਤ ਅਤੇ ਪਾਕਿਸਤਾਨ ਦੀ ਦੂਸਰੇ ਪੱਖ ਦੀ ਗੱਲ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550 ਪ੍ਰਕਾਸ਼ ਸਾਲਾ ਹੈਗਾ। ਦੋਹਾਂ ਦੇਸ਼ਾਂ ਦੇ ਇੰਜੀਨੀਅਰ ਜਿਹੜੇ ਆ ਮਹਿਕਮੇ ਨੇ ਕਾਫੀ ਮਿਹਨਤ ਕੀਤੀ ਹੈ ਔਰ ਜਿਹੜਾ ਕੋਰੀਡੋਰ ਆ ਉਹ ਬਿਲਕੁਲ ਤਿਆਰ ਹੋਣ ਦੇ ਜਿਹੜਾ ਨੇੜੇ ਹੈ। ਉਮੀਦ ਹੈ ਕਿ ਦਸਖਤ ਅੱਜ ਹੋ ਜਾਣੇ ਹੈਗੇ ਆ। ਇਸ ਦੇ ਉੱਪਰ ਭਾਰਤ ਨੇ ਪਾਕਿਸਤਾਨ ਨੂੰ ਕਿਹਾ ਹੈਗਾ ਕਿ ਜਿਹੜੀ $20 ਫੀਸ ਆ ਉਸਨੂੰ ਜ਼ਰੂਰ ਖਤਮ ਕਰ ਦਿੱਤਾ ਜਾਵੇ, ਸ਼ਾਇਦ $10 ਤੱਕ ਘੱਟ ਕੇ ਆ ਜਾਵੇ, ਕਿਉਂਕਿ ਪਾਕਿਸਤਾਨ ਨੇ ਇਸ ਨੂੰ ਸੋਰਸ ਆਫ ਇਨਕਮ ਇੱਕ ਕਿਸਮ ਦਾ ਬਣਾਉਣ ਦੀ ਗੱਲ ਕੀਤੀ ਹੈ। ਪਾਕਿਸਤਾਨ ਨੂੰ ਸਾਲਾਨਾ ਜਿਹੜਾ ਭਾਰਤੀ ਕਰੰਸੀ ਆ 250 ਕਰੋੜ ਤੋਂ ਵੱਧ ਹੋਣੀ ਹੈ ਅਤੇ ਪਾਕਿਸਤਾਨ ਦੀ ਇਹ 550 ਜਿਹੜੀ ਕਰੋੜ ਬਣ ਜਾਂਦੀ ਹੈ। ਇਸ ਦੇ ਉੱਪਰ ਪੰਜਾਬ ਦੇ ਵਿੱਚ ਵੀ ਸਿਆਸਤ ਛਾਈ ਸੀ, ਕਿਉਂਕਿ ਅਕਾਲੀ ਦਲ ਨੇ ਕਿਹਾ ਸੀ ਕਿ ਅਗਰ ਪਾਕਿਸਤਾਨ ਮਾਫ਼ ਨਹੀਂ ਕਰਦਾ ਤਾਂ ਪੰਜਾਬ ਸਰਕਾਰ ਨੂੰ ਇਹ ਖਰਚਾ ਆਪਣੇ ਸਿਰ ਲੈ ਲੈਣਾ ਚਾਹੀਦਾ। ਪਰ ਪੰਜਾਬ ਸਰਕਾਰ ਨੇ ਕਿਹਾ ਵੀ ਸਾਡੇ ਕੋਲ ਤਾਂ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਅਤੇ ਅਸੀਂ ਸ਼ਰਧਾਲੂਆਂ ਨੂੰ ਇਹ ਕਿਸ ਤਰ੍ਹਾਂ ਖਰਚਾ ਦੇ ਸਕਦੇ। ਅਤੇ ਵੱਧ ਰਹੀ ਆਬਾਦੀ ਨੂੰ ਰੋਕਣ ਲਈ ਭਾਰਤ ਵਿੱਚ ਅੱਗੇ ਵੀ ਕਦਮ ਚੱਕੇ ਗਏ ਸਨ ਪਰ ਉਹ ਗਲਤ ਤਰੀਕੇ ਨਾਲ ਲੈ ਲਿਆ। ਐਮਰਜੈਂਸੀ ਵੇਲੇ ਆਪਾਂ ਨੂੰ ਪਤਾ ਕਿ ਜ਼ਬਰਦਸਤੀ ਫੜ ਕੇ ਲੋਕਾਂ ਦੀ ਨਸਬੰਦੀ ਕਰ ਦਿੱਤੀ ਜਾਂਦੀ ਸੀ ਔਰ ਬਹੁਤ ਸਾਰੇ ਪੈਸੇ ਵੀ ਕਮਾਏ ਲੋਕਾਂ ਨੇ ਇਸ ਦੇ ਉੱਪਰ। ਹੁਣ ਇਸ ਵੇਲੇ ਅਸਾਮ ਸਰਕਾਰ ਨੇ 2 ਸਾਲ ਪਹਿਲਾਂ ਇਹ ਬਿੱਲ ਪਾਸ ਕੀਤਾ ਸੀ ਕਿ ਆਬਾਦੀ 'ਤੇ ਕਿਵੇਂ ਰੋਕ ਲਾਈ ਜਾਵੇ। ਹੁਣ ਉਹਨੇ ਆਖ ਦਿੱਤਾ ਕਿ ਅਗਲੇ ਸਾਲ ਤੋਂ ਕੋਈ ਵੀ ਜਿਹੜਾ ਸਰਕਾਰੀ ਮੁਲਾਜ਼ਮ ਜਿਸ ਨੇ ਜੋਬ ਲਈ ਅਪਲਾਈ ਕਰਨਾ ਉਸਦੇ ਜਿਹੜੇ ਬੱਚੇ ਆ ਉਹ 2 ਤੋਂ ਵੱਧ ਨਹੀਂ ਹੋਣੇ ਚਾਹੀਦੇ, ਕਿਉਂਕਿ ਅਸਾਮ ਦੀ ਜਿਹੜੀ ਆਬਾਦੀ ਹੈ ਉਹ ਵੀ ਇੱਥੇ ਵਾਂਗ ਜਿਹੜੀ ਆ ਬੜਾ ਰਫਤਾਰ ਦੇ ਨਾਲ ਵੱਧ ਰਹੀ ਹੈ। 46 ਲੱਖ ਜਿਹੜੀ ਆਬਾਦੀ ਆ ਪਿਛਲੇ 2-3 ਸਾਲਾਂ ਦੇ ਵਿੱਚ ਅਸਾਮ ਦੀ ਵਧੀ ਹੈਗੀ ਆ। ਅਤੇ ਇਸ ਦੇ ਨਾਲ ਜਿਹੜੀ ਆ ਹੋਰ ਕਾਰਨ ਇਹ ਕਿ ਅਸਾਮ ਦੇ ਵਿੱਚ ਬੱਚੀਆਂ ਦਾ ਛੋਟੀ ਉਮਰ 14 ਤੋਂ 16 ਸਾਲ ਤੱਕ ਅਤੇ ਲੜਕਿਆਂ ਦਾ 18-20 ਤੱਕ ਜਿਹੜਾ ਵਿਆਹ ਉੱਥੇ ਕਰ ਦਿੰਦੇ ਨੇ, ਇਸ ਕਰਕੇ ਉੱਥੇ ਬੱਚਿਆਂ ਦੀ ਜਿਹੜੀ ਆਬਾਦੀ ਵੀ ਜਿਹੜੀ ਵੱਧਦੀ ਹੈਗੀ ਆ। ਰਵੀਦਾਸ ਭਾਈਚਾਰੇ ਵਾਸਤਾ ਇਹ ਖਬਰ ਵਧੀ ਵਧੀਆ ਕਿ ਜੋ ਦਿੱਲੀ ਦੇ ਵਿੱਚ ਤੁਗਲਕਾਬਾਦ ਵਿਖੇ ਜਿਹੜਾ ਮੰਦਰ ਢਾਇਆ ਗਿਆ ਸੀ ਉਸ ਦੇ ਉੱਪਰ ਬੜਾ ਰੋਹ ਹੋਇਆ ਸੀ, ਆਪਾਂ ਨੂੰ ਪਤਾ ਪੰਜਾਬ ਵਿੱਚ ਵੀ ਅਤੇ ਬਾਹਰ ਵੀ। ਉਸ ਦਾ ਨਤੀਜਾ ਹੁਣ ਹਰਿਆਣੇ ਵਿੱਚ ਵੀ ਅਤੇ ਫਗਵਾੜੇ ਸੀਟ ਦੇ ਉੱਪਰ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਸਾਹਮਣਾ ਕਰਨਾ ਪਿਆ, ਕਿਉਂਕਿ ਫਗਵਾੜੇ ਵਿੱਚ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਪਈ ਹੈਗੀ ਆ, ਇਸੇ ਤਰ੍ਹਾਂ ਮੁਕੇਰੀਆਂ ਵਿੱਚ ਵੀ, ਹਰਿਆਣੇ ਦੇ ਵਿੱਚ ਵੀ। ਪਰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਦੀ ਇਸ ਅਰਜ਼ੀ ਨੂੰ ਸਵੀਕਾਰ ਕਰ ਲਿਆ ਹੈਗਾ ਕਿ ਇਹ ਜਿਹੜਾ ਮੰਦਰ ਉਸੀ ਥਾਂ 'ਤੇ ਬਣੇਗਾ ਔਰ 400 ਗਜ਼ ਜਿਹੜੀ ਜਗ੍ਹਾ ਆ ਉਹ ਅਲੋਟ ਕੀਤੀ ਗਈ ਹੈਗੀ ਆ ਵੀ ਉਸਦੇ ਉੱਪਰ ਇਹ ਜਿਹੜਾ ਮੰਦਰ ਦੀ ਦੁਆਰਾ ਸਾਰੀ ਹੋਵੇਗੀ। ਇਸ ਦੇ ਉੱਪਰ ਜੋ ਆਹ ਧਰਮ ਦੇ ਮੁਖੀ ਆ ਸੰਤ ਸਤਵਿੰਦਰ ਸਿੰਘ ਹੀਰਾ, ਉਹਨਾਂ ਨੇ ਇਸ ਗੱਲ ਦਾ ਜਿਹੜਾ ਆ ਸਤਿਕਾਰ ਕੀਤਾ ਹੈ
ਔਰ ਜੀ ਆਇਆ ਆਖਿਆ ਹੈਗਾ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ। ਅੱਗੇ ਗੱਲਾਂ ਕਰਦੇ ਹਾਂ ਆਪਾਂ ਚੋਣਾਂ ਦੀਆਂ, ਚੋਣਾਂ 'ਤੇ ਨਜ਼ਰ ਮਾਰਦੇ ਹਾਂ। ਮਹਾਰਾਸ਼ਟਰ ਔਰ ਹਰਿਆਣਾ, ਇੱਥੇ ਜਿਹੜੀਆਂ ਦੋਵਾਂ ਰਾਜਾਂ ਵਿੱਚ ਬੀਜੇਪੀ ਦੀਆਂ ਸਰਕਾਰਾਂ ਸਨ ਔਰ ਜੋ ਬੀਜੇਪੀ ਨੂੰ ਆਸ ਸੀ ਖਾਸ ਕਰ ਹਰਿਆਣੇ ਦੇ ਵਿੱਚ ਉਹ ਪੂਰੀ ਨਹੀਂ ਹੋ ਸਕੀ। ਪਿਛਲੀ ਵਾਰ 47 ਸੀਟਾਂ ਸੀ ਬੀਜੇਪੀ ਕੋਲ, ਕਾਂਗਰਸ ਦੀ ਬੜੀ ਮਾੜੀ ਹਾਲਤ ਸੀ, ਪਰ ਇਸ ਵਾਰੀ ਜਿਸ ਤਰ੍ਹਾਂ ਸਮਝਿਆ ਗਿਆ ਸੀ ਕਿ ਕਾਂਗਰਸ ਫਿਰ ਜਿਹੜੀ ਆ ਉਨੀ ਮਾੜੀ ਹਾਲਤ ਵਿੱਚ ਰਹੇਗੀ, ਪਰ ਜਿਹੜਾ ਗੇਮ ਆ ਉਹ ਉਲਟ ਨਜ਼ਰ ਆਈ ਹੈ, ਕਿਉਂਕਿ ਭੁਪਿੰਦਰ ਸਿੰਘ ਹੁੱਡਾ ਨੂੰ ਕਾਂਗਰਸ ਨੇ ਪ੍ਰਧਾਨ ਬਣਾ ਕੇ ਇਹ ਪੱਤਾ ਖੇਡ ਦਿੱਤਾ ਕਿ ਜਿਹੜਾ ਯਾਟ ਹੈ ਉਸ ਨੂੰ ਕਿਸੇ ਤਰ੍ਹਾਂ ਇਕੱਠਿਆਂ ਕਰ ਲਿਆ ਜਾਵੇ ਔਰ ਭੁਪਿੰਦਰ ਸਿੰਘ ਹੁੱਡਾ ਹੀ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਹੋਏਗਾ। ਔਰ ਹਰਿਆਣੇ ਦੇ ਵਿੱਚ ਵੱਡੇ ਦੋ ਕੰਨ ਸਨ, ਇੱਕ ਤਾਂ ਜਿਹੜੇ ਜਾਟ ਸਨ, ਜਿਹੜੇ ਜਾਟ ਉਹ ਬੀਜੇਪੀ ਦੇ ਵਿਰੋਧ ਵਿੱਚ ਹੋ ਗਏ, ਉਹਨਾਂ ਨੇ ਕਾਫੀ ਰੇਲ ਰੋਕੋ ਜਿਹੜੇ ਪ੍ਰੋਗਰਾਮ ਵੀ ਕੀਤੇ ਸਨ। ਆਪਾਂ ਨੂੰ ਪਤਾ ਕਿ ਉੱਥੇ ਆਪਣੇ ਲੋਕਾਂ ਦਾ ਵੀ ਇੱਕ ਵਾਰੀ ਨੁਕਸਾਨ ਹੋਇਆ ਸੀ ਜਦੋਂ ਇਹਨਾਂ ਨੇ ਰੇਲ ਰੋਕੋ ਕੀਤੀ ਅਤੇ ਸੜਕਾਂ ਜਿਹੜੀਆਂ ਰੁਕੀਆਂ ਸਨ ਸੁਖਦੇਵ ਢਾਬੇ 'ਤੇ। ਅਤੇ ਉਸ ਦੇ ਨਾਲ ਹੀ ਰਾਮ ਰਹੀਮ ਦਾ ਜਿਹੜਾ ਮਸਲਾ, ਉਹ ਵੋਟ ਵੀ ਜਿਹੜੀ ਆ ਕਾਂਗਰਸ ਨੂੰ ਜਿਹੜੀ ਆ ਇਹਨਾਂ ਦੇ ਖਿਲਾਫ ਪਈ ਹੈਗੀ ਆ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਬੀਜੇਪੀ ਨੂੰ ਇਹ ਪਤਾ ਸੀ ਕਿ ਹਰਿਆਣੇ ਦੇ ਵਿੱਚ ਜਾਟ ਸਾਡੇ ਬਿਲਕੁਲ ਖਿਲਾਫ ਨੇ, ਇਹਨਾਂ ਜਾਟਾਂ ਨੂੰ ਕਾਂਗਰਸ ਵੱਲ ਜਾਣੋਂ ਕਿਵੇਂ ਰੋਕਿਆ ਜਾਵੇ। ਅਤੇ ਉਹਨਾਂ ਨੇ ਅਕਾਲੀ ਦਲ ਨੂੰ ਚੁਟਾਲਿਆਂ ਦੇ ਨਾਲ ਲਾ ਦਿੱਤਾ ਕਿ ਤੁਸੀਂ ਤਕੜੇ ਹੋ ਕੇ ਇਲੈਕਸ਼ਨਾਂ ਲੜੋ, ਜੇ ਵੋਟ ਜਾਟਾਂ ਦੀ ਸਾਨੂੰ ਨਹੀਂ ਪੈਣੀ, ਘੱਟੋ ਘੱਟ ਭੁਪਿੰਦਰ ਸਿੰਘ ਹੁੱਡਾ ਜਾਂ ਕਾਂਗਰਸ ਨੂੰ ਨਾ ਪਵੇ। ਜਿਹੜੇ ਚੁਟਾਲੇ ਆ ਉਹਨਾਂ ਦੀਆਂ ਵੀ ਆਪਣੀਆਂ ਗਾਂ ਦੋ ਪਾਰਟੀਆਂ ਸਨ, ਇੰਡੀਅਨ ਨੈਸ਼ਨਲ ਲੋਕ ਦਲ ਅਤੇ ਉਹਨਾਂ ਦੀ ਨਵੀਂ ਪਰਿਵਾਰਕ ਪਾਰਟੀ ਜਿਹੜੀ ਬਣੀ ਸੀ ਉਹਨਾਂ ਦੇ ਭਤੀਜੇ ਦੀ JJN। ਅਤੇ ਆਖਿਰ ਗੱਲ ਉਹੀ ਹੋਈ, ਅਗਰ ਚੁਟਾਲੇ ਵੋਟਾਂ ਨਾਲ ਜਾਂਦੇ ਜਾਟਾਂ ਦੀਆਂ ਤਾਂ ਭੁਪਿੰਦਰ ਸਿੰਘ ਹੁੱਡਾ ਜਿਹੜਾ ਪੱਕਾ ਮੁੱਖ ਮੰਤਰੀ ਬਣ ਜਾਣਾ ਸੀ। ਇਸ ਵੇਲੇ ਕਾਂਗਰਸ ਦੀਆਂ 30 ਸੀਟਾਂ ਰਹਿ ਗਈਆਂ, ਭਾਰਤੀ ਜਨਤਾ ਪਾਰਟੀ ਦੀਆਂ 40 ਸੀਟਾਂ ਅਤੇ ਦੂਸਰਿਆਂ ਦੀਆਂ ਜਿਹੜੀਆਂ 12 ਆਜ਼ਾਦ ਅਤੇ 12 ਚੁਟਾਲਿਆਂ ਦੀਆਂ। ਇਹ ਜਿਹੜੀ ਸਾਰੀ ਗੱਲ ਆ ਜਾਟਾਂ ਦੀ ਵੋਟ ਕਰਕੇ ਜਿਹੜਾ ਪਾਸਾ ਵਰਤਿਆ ਹੈਗਾ। ਇਸੇ ਤਰ੍ਹਾਂ ਮਹਾਰਾਸ਼ਟਰ ਵਿੱਚ, ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਅਤੇ ਕਾਂਗਰਸ ਪਾਰਟੀ ਜਿਹੜੀ ਆ ਉਹਨਾਂ ਦਾ ਏਕਾ ਸੀ, ਉੱਧਰ ਨੈਸ਼ਨਲ ਕਾਂਗਰਸ ਅਤੇ ਜਿਹੜੀ ਆਮ ਕਾਂਗਰਸ ਆ ਸੋਨੀਆ ਗਾਂਧੀ ਦੀ, ਇਹਨਾਂ ਦਾ ਸਮਝੌਤਾ ਸੀ। ਇੱਥੇ ਬੀਜੇਪੀ ਨੇ ਫਿਰ ਬਾਜੀ ਮਾਰੀ ਹੈ ਸ਼ਿਵ ਸੈਨਾ ਦੇ ਨਾਲ ਰਲ ਕੇ, ਉਹਨਾਂ ਨੇ ਸਰਕਾਰ ਆਪਣੀ ਜਿਹੜੀ ਬਣਾਈ ਹੈਗੀ। ਪੰਜਾਬ ਦੀਆਂ ਚਾਰੇ ਜ਼ਮੀਨੀ ਸੀਟਾਂ 'ਤੇ ਮੁੱਖ ਟੱਕਰ ਜਿਹੜੀ ਕੈਪਟਨ ਦਾ ਜਿਹੜਾ OST ਸੀ ਸੰਦੀਪ ਸੰਧੂ ਕੈਪਟਨ, ਉਹਦੇ 'ਤੇ ਮਨਪ੍ਰੀਤ ਅਯਾਲੀ ਦਾਖਾ ਵਿੱਚ ਸੀ। ਮਨਪ੍ਰੀਤ ਅਯਾਲੀ ਜਿਹੜਾ ਆਪਣੀ ਸੀਟ ਜਿੱਤ ਗਿਆ, ਪਰ ਦੂਸਰੀਆਂ 3 ਸੀਟਾਂ 'ਤੇ ਕਾਂਗਰਸ ਨੇ ਬਾਜੀ ਮਾਰ ਲਈ ਹੈ ਲਗਭਗ। ਹਾਲੇ ਰਿਜ਼ਲਟ ਜਿਹੜੇ ਆ ਰਹੇ ਨੇ, ਜਲਾਲਾਬਾਦ ਦੀ ਜਿਹੜੀ ਸੁਖਬੀਰ ਬਾਦਲ ਵਾਲੀ ਸੀਟ ਜਿਹੜੀਆਂ ਹਜ਼ਾਰਾਂ ਵੋਟਾਂ 'ਤੇ ਲੀਡ ਕਰਦਾ ਸੀ, ਉਹ ਸੀਟ ਜਿਹੜੀ ਆ ਕਾਂਗਰਸ ਨੇ ਜਿੱਤੀ ਹੈਗੀ ਆ। ਕੈਨੇਡਾ ਵਿੱਚ ਵੀ ਚੋਣਾਂ ਹੋਈਆਂ ਨੇ, ਉੱਥੇ ਲਿਬਰਲ ਡੈਮੋਕਰੇਟ ਪਾਰਟੀ ਅੱਗੇ ਤਾਂ ਆਈ ਹੈ, ਪਰ ਉਸ ਦੀਆਂ ਵੀ ਸੀਟਾਂ ਜਿਹੜੀਆਂ ਮਜੋਰਟੀ ਤੋਂ ਘੱਟ ਗਈਆਂ ਨੇ। ਸਰਕਾਰ ਬਣਾਉਣ ਦਾ ਜਿਹੜਾ ਸਿਹਰਾ ਆ ਉਹ ਉੱਥੇ ਜਿਹੜੀ ਆ ਆਪਣੇ ਮਿਸਟਰ ਸਿੰਘ ਦੀ NDP ਪਾਰਟੀ ਜਗਮੀਤ ਸਿੰਘ ਦੇ ਕੋਲ ਆ ਗਿਆ। ਉਹਦੇ ਬੇਸ਼ੱਕ ਅੱਗੇ ਨਾਲੋਂ 14 MP ਘਟੇ ਨੇ, ਪਰ ਉਸਦੀ ਬੱਲੇ ਬੱਲੇ ਹੋ ਗਈ ਹੈ ਕਿਉਂਕਿ ਜਸਟਿਨ ਟਰੂਡੋ ਦੀਆਂ ਆਪਣੀਆਂ ਸੀਟਾਂ ਜਿਹੜੀਆਂ ਘੱਟ ਗਈਆਂ ਨੇ। ਕੰਜ਼ਰਵੇਟਿਵ ਪਾਰਟੀ ਦੀਆਂ ਸੀਟਾਂ ਅੱਗੇ ਨਾਲੋਂ ਕਾਫੀ ਵਧੀਆ ਨੇ, ਪਰ ਉਹ ਵੀ ਸਰਕਾਰ ਬਣਾਉਣ ਤੋਂ ਕਾਫੀ ਪਿੱਛੜ ਹੈ। 18 ਆਪਣੇ ਪੰਜਾਬੀ ਜਿਹੜੇ ਆ ਕੈਨੇਡਾ ਵਿੱਚ ਜਿੱਤੇ ਨੇ, ਜਗਮੀਤ ਸਿੰਘ ਅਤੇ 2 ਜਿਹੜੇ ਆ ਕੰਜ਼ਰਵੇਟਿਵ ਪਾਰਟੀ ਵੱਲੋਂ ਅਤੇ ਬਾਕੀ ਜਿਹੜੇ ਸਾਰੇ ਆ ਉਹ ਲਿਬਰਲ ਡੈਮੋਕਰੇਟਿਕ ਪਾਰਟੀ ਵੱਲੋਂ ਕੈਨੇਡਾ ਦੇ ਵਿੱਚ ਜਿੱਤੇ ਨੇ। ਅਤੇ ਉੱਥੇ ਜਿਹੜੀ ਆ ਰਲਵੀਂ ਮਿਲਣੀ ਸਰਕਾਰ ਜਿਹੜੀ ਕੈਨੇਡਾ ਵਿੱਚ ਬਣਦੀ ਆ ਰਹੀ ਆ। ਹਿੰਦੂ ਲੀਡਰ ਨੇ ਜਿਹੜੇ ਪੰਜਾਬ ਤੋਂ ਬਾਹਰ ਹੋਰਨਾਂ ਪ੍ਰਾਂਤਾਂ ਦੇ ਵਿੱਚ, ਉਹਨਾਂ ਦੇ ਉੱਪਰ ਵੀ ਹਮਲਿਆਂ ਦੇ ਡਰ ਨੇ। ਪਿਛਲੇ ਦਿਨ ਹੀ ਹਿੰਦੂ ਜਥੇਬੰਦੀ ਦਾ ਇੱਕ ਨੇਤਾ ਕਮਲੇਸ਼ ਤਿਵਾੜੀ ਦੀ ਹੱਤਿਆ ਕੀਤੀ ਗਈ ਸੀ। ਬੜੇ ਸੰਘਰਸ਼ ਤੋਂ ਬਾਅਦ ਗੁਜਰਾਤ ਅਤੇ UP ਰਾਜਸਥਾਨ ਦੀਆਂ ਪੁਲਿਸ ਨੇ ਇਹ ਲੋਕ ਫੜੇ ਨੇ, ਉਸਦੇ ਘਰ ਜਾ ਕੇ ਉਸਨੂੰ ਮਾਰਿਆ ਗਿਆ ਹੈਗਾ। ਪਹਿਲਾਂ ਗੋਲੀ ਮਾਰੀ ਅਤੇ ਫਿਰ ਉਸਦੇ ਉੱਪਰ ਚਾਕੂ ਨਾਲ ਵਾਰ ਕੀਤੇ ਨੇ। ਇਸ ਦੇ ਸੰਬੰਧੀ 6 ਲੋਕ ਫੜੇ ਨੇ, ਜਿਨ੍ਹਾਂ ਵਿੱਚੋਂ 2 ਲੋਕ ਜਿਹੜੇ ਆ ਗੁਜਰਾਤ ਥਾਣੀ ਨੇਪਾਲ ਨੂੰ ਬਾਰਡਰ ਕ੍ਰੋਸ ਕਰਨ ਦੇ ਚੱਕਰ ਦੇ ਵਿੱਚ ਸਨ। ਅਤੇ ਫੜੇ ਗਏ ਜਿਹੜੇ ਇਹਨਾਂ ਲੋਕਾਂ ਦੇ ਕੋਲੋਂ ਪਹਿਲਾਂ ਨੇ ਭਗਵੇਂ ਕੱਪੜੇ ਪਾਏ ਹੋਏ ਸਨ ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਕੌਣ ਨੇ।
ਪਗਮੇ ਕੱਪੜੇ ਪਾ ਕੇ ਉਸਦੇ ਘਰ ਵੜੇ, ਫਿਰ ਉਸਨੂੰ ਮਾਰਿਆ ਅਤੇ ਫਿਰ ਉਹ ਕੱਪੜੇ ਲਾ ਕੇ ਹੋਟਲ 'ਚ ਰਹਿ ਕੇ ਇਹ ਸਾਰਾ ਕੁਛ ਜਿਹੜਾ ਆ CCTV ਵਾਲੀ ਜਿਹੜਾ ਇਹ ਕੈਦ ਹੋਇਆ ਤਾਂ ਫਿਰ ਕੁਛ ਦਿਨਾਂ ਬਾਅਦ ਇਹ ਬੰਦੇ ਜਿਹੜੇ ਫੜੇ ਗਏ ਨੇ ਅਤੇ ਇਸਦੇ ਉੱਪਰ ਉਹਨਾਂ ਦੱਸਿਆ ਕਿ ਹੋਰ ਵੀ ਜਿਹੜੇ ਹਿੰਦੂ ਨੇਤਾ ਆ ਉਹਨਾਂ ਨੂੰ ਮਾਰਨ ਦਾ ਦਿਵਾਲੀ ਦੇ ਦਿਨਾਂ ਦੇ ਵਿੱਚ ਯੋਜਨਾ ਹੈਗੀ ਸੀ। ਵਰਲਡ ਬੈਂਕ ਨੇ ਜੋ ਹੁਣ ਆਪਣਾ ਇਸ ਸਾਲ ਦਾ ਸਰਵੇ ਦਿੱਤਾ ਉਸਦੇ ਵਿੱਚ ਭਾਰਤ ਦੀ ਜਿਹੜੀ ਕਾਰਜਕਾਰੀ ਨੂੰ ਵਧੀਆ ਦੱਸਿਆ ਹੈਗਾ। 2014 ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਤਾਂ ਭਾਰਤ ਦਾ ਉਸਦਾ 190 ਦੇਸ਼ਾਂ ਵਿੱਚੋਂ 142ਵਾਂ ਦੇਸ਼ ਸੀ ਵੀ ਵਪਾਰ ਕਰਨ ਲਈ ਕੰਮ ਕਰਨ ਲਈ ਜਿਹੜਾ ਮਾਹੌਲ ਹੈ ਸਿਖਾਵਾਂ ਭਾਰਤ ਵਿੱਚ ਵਧੀਆ ਨਹੀਂ ਸੀ। ਪਰ ਇਸ ਵੇਲੇ ਜਿਹੜਾ ਭਾਰਤ ਦਾ ਸਥਾਨ ਆ ਉਹ 63ਵਾਂ ਆ ਗਿਆ। ਪਿਛਲੇ ਸਾਲ 77ਵਾਂ ਸੀ, ਇਸ ਵੇਲੇ 63ਵਾਂ ਆ ਗਿਆ। ਸਾਊਦੀ ਅਰੇਬੀਆ ਦਾ 62ਵਾਂ ਸਥਾਨ ਹੈ। ਸੋ ਅਗਰ ਇਹ ਰਫ਼ਤਾਰ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਭਾਰਤ ਜਿਹੜਾ ਆਉਂਦੇ ਸਾਲਾਂ ਵਿੱਚ ਪਹਿਲੇ 10 ਤੋਂ 15 ਦੇਸ਼ਾਂ ਦੇ ਵਿੱਚ ਦੀ ਸੂਚੀ ਦੇ ਵਿੱਚ ਹੋਵੇਗਾ ਜਿੱਥੇ ਵਪਾਰ ਕਰਨ ਲਈ ਵਧੀਆ ਮਾਹੌਲ ਔਰ ਵਧੀਆ ਸੇਵਾਵਾਂ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ ਨਜ਼ਰ ਆਉਣਗੀਆਂ। ਅਤੇ ਇਸੇ ਤਰ੍ਹਾਂ ਪਹਿਲੀ ਵਾਰੀ ਹਰਿਮੰਦਰ ਸਾਹਿਬ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਜਿਹੜੇ ਅੰਬੈਸਡਰ ਨੇ, ਰਾਜਦੂਤ, ਉਹ ਗਏ ਨੇ, ਉਹਨਾਂ ਨੇ ਮੱਥਾ ਟੇਕਿਆ, ਲੰਗਰ ਛਕਿਆ। ਇਸ ਨੂੰ ਹਰਦੀਪ ਸਿੰਘ ਪੁਰੀ ਜੋ ਕੇਂਦਰੀ ਮੰਤਰੀ ਹੈ, ਕੇਂਦਰੀ ਸਰਕਾਰ ਨਾਲ ਰਲ ਕੇ ਇਹ ਸਾਰਾ ਪ੍ਰੋਗਰਾਮ ਤੈਅ ਕੀਤਾ ਸੀ। ਅਤੇ ਇਸ ਦੇ ਨਾਲ ਪਾਕਿਸਤਾਨ ਅਤੇ ਚੀਨ ਦੇ ਅੰਬੈਸਡਰ ਨਹੀਂ ਜਾ ਸਕੇ, ਉਹਨੇ ਵੀ ਜਾਣਾ ਸੀ, ਉਹਨਾਂ ਦੇ ਆਪਣੇ ਕੋਈ ਨਿੱਜੀ ਕਾਰਨ ਕਰਕੇ ਨਹੀਂ ਪਹੁੰਚੇ। ਸ਼੍ਰੋਮਣੀ ਕਮੇਟੀ ਦਾ ਆਖਣਾ ਕਿ ਇਹ ਇਸ ਦੇ ਨਾਲ ਅੰਬੈਸਡਰਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਜੀਵਨ ਹੈ, ਜੋ ਫਿਲੋਸਫੀ ਹੈ, ਜੋ ਵਿਚਾਰਧਾਰਾ ਹੈਗੀ ਆ, ਉਸ ਬਾਰੇ ਚਾਨਣਾ ਪਾਇਆ ਗਿਆ, ਦੱਸਿਆ ਗਿਆ, ਤਾਂ ਕਿ ਗੁਰੂ ਸਾਹਿਬ ਦਾ ਜਿਹੜੇ ਸਿਧਾਂਤ ਨੇ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਜਾਣ। ਔਰ ਇਹਨਾਂ ਲੋਕਾਂ ਨੇ ਆ ਕੇ ਹਰਿਮੰਦਰ ਸਾਹਿਬ ਬੜੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਹੈ ਔਰ ਸਿੱਖ ਧਰਮ ਦਾ ਜੋ ਹਰਿਮੰਦਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਚੱਲ ਰਿਹਾ ਉਸਦੀ ਬੜੀ ਪ੍ਰਸ਼ੰਸਾ ਵੀ ਕੀਤੀ ਹੈਗੀ ਆ। ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਦਾ ਕੋਰੀਡੋਰ ਲਗਭਗ ਬਣ ਗਿਆ, ਤਰੀਕਾਂ ਤੈਅ ਹੋ ਗਈਆਂ ਵੀ 9 ਨਵੰਬਰ ਨੂੰ ਜਿਹੜਾ ਮੋਦੀ ਨੇ ਉਦਘਾਟਨ ਕਰਨਾ ਹੈ, ਉੱਧਰੋਂ ਇਮਰਾਨ ਖਾਨ ਨੇ ਕਰਨਾ ਹੈ, ਕਿਸ ਦਾ ਜਥਾ ਪਹਿਲਾਂ ਜਾਣਾ ਹੈ, ਕਿਸ ਦਾ ਨਹੀਂ, ਇਸ ਦੇ ਉੱਪਰ ਵੀ ਸਿਆਸਤ ਪੰਜਾਬ ਦੀ ਵੀ ਸੀ, ਕੇਂਦਰੀ ਸਰਕਾਰ ਦੀ ਵੀ ਸੀ। ਪਰ ਤੈਅ ਇਹ ਆਵੇ ਕਿ 9 ਤਰੀਕ ਨੂੰ ਹੀ ਇਹ ਜਥੇ ਜਾਣਗੇ। ਅਤੇ ਨਾਲ ਹੀ ਸੁਲਤਾਨਪੁਰ ਵਿਖੇ ਜਿਹੜਾ ਸ੍ਰੀ ਅਕਾਲ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਕੋਈ ਵੀ ਜਿਹੜੀ ਸਟੇਜ ਆ ਹੋਰ ਨਹੀਂ ਲੱਗੇਗੀ, ਸਿਰਫ ਸ਼੍ਰੋਮਣੀ ਕਮੇਟੀ ਦੀ 11 ਅਤੇ 12 ਤਰੀਕ ਨੂੰ ਸਟੇਜਾਂ ਲੱਗਣਗੀਆਂ, ਜਿੱਥੇ ਸਿਰਫ ਅਤੇ ਸਿਰਫ ਧਾਰਮਿਕ ਜਿਹੜਾ ਗੱਲਾਂ ਵੀ ਹੋਣਗੀਆਂ, ਕੋਈ ਰਾਜਨੀਤਿਕ ਜਿਹੜੀ ਗੱਲ ਨਹੀਂ ਹੋਵੇ। ਔਰ ਸਟੇਜ ਦੇ ਉੱਪਰ ਜੋ ਕੇਂਦਰ ਤੋਂ ਨੁਮਾਇੰਦੇ ਆਉਣਗੇ, ਸਾਬਕਾ ਮੁੱਖ ਮੰਤਰੀ ਪੰਜਾਬ ਦੇ, ਮੁੱਖ ਮੰਤਰੀ ਇਹੀ ਸਟੇਜ ਦੇ ਉੱਪਰ ਆ ਕੇ ਬੈਠ ਸਕਣਗੇ। ਉੱਧਰੋਂ ਪੰਜਾਬ ਸਰਕਾਰ ਨੇ ਵੀ ਆਪਣੀਆਂ ਸਟੇਜਾਂ ਲਾਉਣੀਆਂ 5 ਤਰੀਕ ਤੋਂ ਲਾ ਕੇ 9 ਨਵੰਬਰ ਤੱਕ। ਉੱਥੇ ਉਹਨੇ ਕਿਹਾ ਵੀ ਸਾਡੇ ਵੀ ਜਿਹੜੇ ਪ੍ਰੋਗਰਾਮ ਧਾਰਮਿਕ ਹੋਣਗੇ, ਕੋਈ ਸਿਆਸੀ ਨਹੀਂ ਹੋਣਗੇ, ਇਹ ਸਰਕਾਰ ਦੀ ਸਟੇਜ ਹੋਵੇਗੀ, ਇਸ ਦੇ ਉੱਪਰ ਕਾਂਗਰਸ ਦਾ ਕਬਜ਼ਾ ਨਹੀਂ ਹੋਵੇਗਾ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਇਹ ਦੇਖਦਿਆਂ ਭਾਵਨਾ ਲਿਆ ਸੀ ਕਿ ਕੇਂਦਰ ਤੋਂ ਮੰਤਰੀ ਵੱਡੇ ਪੱਧਰ 'ਤੇ ਆ ਰਹੇ ਆ, ਕਰਤਾਰਪੁਰ ਲਾਂਘੇ 'ਤੇ ਵੀ ਅਤੇ ਸੁਲਤਾਨਪੁਰ ਵੀ, ਕਿਤੇ ਸਾਡੇ ਪ੍ਰੋਗਰਾਮ ਉੱਥੇ ਫਿੱਕੇ ਨਾ ਪੈ ਜਾਣ। ਇਸ ਕਰਕੇ ਉਹਨਾਂ ਨੇ ਇਹੀ ਬਿਹਤਰ ਸਮਝਿਆ ਕਿ ਇਹ ਜਿਹੜੇ 2 ਦਿਨਾਂ ਦੀ ਆ ਸਟੇਜ, ਇਹ ਜਥੇਦਾਰ ਉਹਨਾਂ ਨੂੰ ਹੀ ਜਿਹੜੀ ਸੌਂਪ ਦਿੱਤੀ ਜਾਵੇ, ਬਈ ਤੁਸੀਂ ਜਿਵੇਂ ਹੁਕਮ ਕਰੋਗੇ ਉਵੇਂ ਹੋਏਗਾ। ਔਰ ਇਹ 2 ਦਿਨਾਂ ਦੀ ਸਟੇਜ ਜਿਹੜੀ ਆ, ਇਸ ਨੂੰ 5 ਜਥੇਦਾਰ ਸਿੰਘ ਸਾਹਿਬਾਨ ਹੀ ਚਲਾਉਣਗੇ, ਉਹ ਹੀ ਸਾਰਾ ਦੇਖਣਗੇ ਵੀ ਕੋਈ ਇਸ ਦੇ ਉੱਪਰ ਗਲਤ ਗੱਲ ਨਾ ਹੋਵੇ। ਇਸ ਸੰਬੰਧੀ ਇੱਕ ਕਮੇਟੀ ਵੀ ਜਿਹੜੀ ਆ ਬਣਾਈ ਜਾਵੇਗੀ। ਕੁਛ ਪਲ ਰਹਿੰਦੇ ਨੇ, ਕੁਛ ਦਿਨ ਰਹਿੰਦੇ ਨੇ, ਹਫ਼ਤੇ ਰਹਿੰਦੇ ਨੇ ਇਹਨਾਂ ਜਿਹੜੇ ਪ੍ਰੋਗਰਾਮਾਂ ਦੇ ਵਿੱਚ। ਪੰਜਾਬ ਕਾਂਗਰਸ ਪਾਰਟੀ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਲਾਇਆ ਕਿ ਮੇਰੇ ਪਤੀ ਨੂੰ, ਸਿੱਧੂ ਨੂੰ, ਪਰ ਇਹ ਕਰਨ ਵਾਸਤੇ ਕਾਂਗਰਸੀ ਮੰਤਰੀਆਂ ਦਾ ਹੀ ਹੱਥ ਹੈ। ਅਸੀਂ ਤਾਂ ਬਥੇਰਾ ਜ਼ੋਰ ਲਾਇਆ ਕਿ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰੀਏ, ਪਰ ਪੰਜਾਬ ਦੇ ਕਾਂਗਰਸੀ ਮੰਤਰੀ ਇਹ ਨਹੀਂ ਚਾਹੁੰਦੇ ਕਿ ਨਵਜੋਤ ਸਿੰਘ ਸਿੱਧੂ ਜਿਹੜਾ ਪੰਜਾਬ ਦੇ ਵਿੱਚ ਰਹੇ। ਸੁਖਪਾਲ ਸਿੰਘ ਖਹਿਰੇ ਨੇ ਅਸਤੀਫਾ ਆਪਣਾ ਵਾਪਸ ਲਿਆ ਹੈ, ਪਰ ਉਸਦੇ ਉੱਪਰ ਸਪੀਕਰ ਰਾਣਾ ਕੀ ਆਪਣਾ ਨਤੀਜਾ ਕੱਢਦਾ ਹੈ, ਕੀ ਐਕਸ਼ਨ ਲੈਂਦਾ ਹੈ, ਕਿਉਂਕਿ ਗੈਰ ਕਾਨੂੰਨੀ ਹੈ। ਕਿੰਨੇ ਮਹੀਨੇ ਹੋ ਗਏ ਆਪਣਾ ਅਸਤੀਫੇ ਦਿੱਤਿਆਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ, ਅਤੇ ਹੁਣ ਜਦ ਇਹ ਦੱਸਿਆ ਕਿ ਪਲੱਥ ਸੀਟ ਖਾਲੀ ਹੋਈ ਤਾਂ ਹੱਥ ਪੱਲੇ ਕੁਛ ਨਹੀਂ ਪੈਣਾ, ਅਤੇ ਉਸਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਹੈਗਾ। ਪਲੱਥ ਦੇ ਲੋਕ ਵੀ ਇਸ ਤੋਂ ਖਫਾ ਨੇ। ਇਹ ਜਿਹੜੀ ਸਿਆਸੀ ਉਹਨੇ ਗੇਮ ਖੇਡਣ ਦੀ ਗੱਲ ਕੀਤੀ ਸੀ, ਇਸ ਦੇ ਵਿੱਚ ਫਿਰ ਖਹਿਰਾ ਜਿਹੜਾ ਫੇਲ ਹੁੰਦਾ ਨਜ਼ਰ ਆ ਰਿਹਾ। ਔਰ ਦਾਦੂਵਾਲ ਨੂੰ ਪੁਲਿਸ ਨੇ ਫੜਿਆ ਹੋਇਆ, ਆਪਾਂ ਨੂੰ ਪਤਾ ਕਿ ਹੁਣ ਇਸ ਵੇਲੇ ਅੰਮ੍ਰਿਤਸਰ ਹੈ, ਅਦਾਲਤ ਵੱਲੋਂ ਪੁਲਿਸ ਨੇ ਉਸਨੂੰ ਫੜ ਕੇ ਉਸਦੀ ਪੁੱਛਗਿੱਛ ਕਰਨੀ ਹੈ। ਬਠਿੰਡੇ ਵਿਖੇ ਇੱਕ ਗੁਰਦੁਆਰੇ ਦੇ ਝਗੜੇ ਵਿੱਚ, ਪ੍ਰੋਗਰਾਮ ਦੇ ਝਗੜੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀ।
ਫਿਰ ਕਪੂਰਥਲਾ ਜੇਲ੍ਹ ਲਿਆਂਦਾ ਸੀ, ਪਰ ਕਪੂਰਥਲੇ ਜੇਲ੍ਹ 'ਚ ਇਸ ਨੇ ਕੁਛ ਫੋਨ ਦੀ ਵਰਤੋਂ ਕੀਤੀ, ਮੋਬਾਈਲ ਇੱਥੇ ਕੋਲ ਸੀ ਜੋ ਗੈਰ ਕਾਨੂੰਨੀ ਤਰੀਕੇ ਨਾਲ ਰੱਖਿਆ ਹੋਇਆ ਸੀ। ਪੁਲਿਸ ਇਹ ਦੇਖ ਰਹੀ ਹੈ ਕਿ ਇਹ ਜਿਹੜਾ ਫੋਨ ਦੇ ਉੱਪਰ ਗੱਲਬਾਤ ਕਿਸ ਦੇ ਨਾਲ ਇਸ ਨੇ ਕੀਤੀ ਹੈਗੀ ਆ, ਉਹ ਜਿਹੜੀ ਸਾਰੀ ਪੜਤਾਲ ਆ ਉਹ ਪੁਲਿਸ ਇਸ ਤੋਂ ਕਰੇਗੀ ਆਉਂਦੇ ਦਿਨਾਂ ਦੇ ਵਿੱਚ। ਅਤੇ ਆਪਾਂ ਪਤਾ ਕਿ ਬਹੁਤ ਸਾਰੇ ਧਾਰਮਿਕ ਪ੍ਰੋਗਰਾਮ ਆਉਣੇ ਦਿਨਾਂ 'ਚ ਹੋਣ, ਅਗਰ ਤੁਹਾਡੇ ਕੋਲ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਉਸ ਬਾਰੇ ਕੋਈ ਖਬਰ ਦੇਣੀ ਹੋਵੇ ਜਾਂ ਹੋਰ ਕਿਸੇ ਪ੍ਰਕਾਰ ਦੀ, ਤਾਂ ਜ਼ਰੂਰ ਫੋਨ ਕਰਕੇ ਦੱਸ ਦੇ ਦਿਆ ਕਰੋ। ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।